नवा टॉपिक है बेटा। टॉपिक का नेम, नवा टॉपिक है मेरा, बाइंडिंग एनर्जी। ये छोटे छोटे टॉपिक है, इंपॉर्टेंट बहुत है। बाइंडिंग एनर्जी की होंगी, सुन लो। बाइंडिंग एनर्जी किसी भी न्यूक्लियस नूं कंप्लीटली ब्रेक करने वास्ते दित्ती गई एनर्जी। लिख दो बाइंडिंग एनर्जी। बाइंडिंग एनर्जी कैसी होती है? न्यूक्लियस की। लिख दो द एनर्जी रिक्वायर्ड टू ब्रेक अ न्यूक्लियस कंप्लीटली। द एनर्जी रिक्वायर्ड टू ब्रेक अ न्यूक्लियस कंप्लीटली। द एनर्जी रिक्वायर्ड टू ब्रेक अ न्यूक्लियस कंप्लीटली इज कॉल्ड एज इट्स binding energy is called as its binding energy. Enu edi binding energy bolde hai. Energy required to break a nucleus completely is called as its binding energy. Us nucleus di binding energy hai bete ji, samajh aa rahi gal ki nahi aa rahi? Okay, ta binding energy clear hogi, theek hai? Hun ede vich completely nu underline karo, likh do actually it is the energy. नवी लाइन तो लिखो, एक्चुअली इट इज द एनर्जी, इट इज द मिनिमम एनर्जी। मिनिमम पा लियो, पहले वाले भी मिनिमम पा लियो, घट तो घट एनर्जी। एक्चुअली इट इज द मिनिमम एनर्जी विच इज रिक्वायर्ड टू रिमूव all the nucleons. Nucleons da matlab protons and neutrons, all the nucleons to infinity. Excuse me sir. Ha beta, required to ke baad kya tha? Required to remove the minimum energy required to remove all of its nucleons टू इनफिनिटी। कहानी क्लियर है? दो डेफिनेशन हो गई। पहली चाकिया सी ब्रेक करना कंप्लीटली, दूजी डेफिनेशन मैं समझाती तो गल भी कंप्लीटली ब्रेक का मतलब की होंगे, प्रोटोन ते न्यूट्रॉन नूं कित्थे पहुंचा दो, इनफाइनाइट ते। समझ आ रही गल? हुण इक्विवेलेंट किहदे हुंदी आ? अच्छा, एक डेफिनेशन आपां होर भी दे सकदे आ, वी इह ओह एनर्जी हुंदी आ जिहड़ी न्यूक्लियोन दे बण दे, देखो नाम तां इहदा बाइंडिंग एनर्जी आ, इहदा मतलब बाइंड करन वाली एनर्जी, इहदा मतलब बेसिकली ओह एनर्जी आ जिहड़ी एनर्जी इलैक्ट जदों न्यूट्रॉन न्यूक्लियस बनिया, न्यूट्रॉन प्रोटोन इकट्ठे होए, ओके, उस टाइम जिहड़ी एनर्जी बाहर निकली सी, दैट इज द बाइंडिंग एनर्जी। मेरी कहानी समझ रहे कि नहीं समझ रहे? ओदे इक्विवेलेंट आ, ठीक है? नवी लाइन तो लिख लियो, बाइंडिंग एनर्जी। नवी लाइन तो लिख लियो, बाइंडिंग एनर्जी ऑफ अ न्यूक्लियस is always equal to energy equivalent of its mass defect. Energy equivalent of its mass defect, always equal to energy equivalent of its mass defect. ये mass defect दे energy equivalent दे बराबर है, energy equivalent of its mass defect. समझ आ रही गल कि नहीं आ रही? मान लो भी मास डिफेक्ट डेल्टा है न्यूक्लियस एक्स जेड ए का, एक्स जेड ए न्यूक्लियस है तो मास डिफेक्ट कितना डेल्टा एम, तक लिख लेने हैं। सपोज डेल्टा एम इज मास डिफेक्ट ऑफ न्यूक्लियस, मास डिफेक्ट ऑफ न्यूक्लियस एक्स जेड ए, delta m is mass defect of nucleus x z a, then the binding energy nu main be likh dena, binding energy nucleus di kinni aayi, that is equal to delta m times c square. Einstein di equation energy equivalent wali layi aa, m into c square di tha te ki use kar liya, delta m into c square. जे डेल्टा एम किलोग्राम च यूज करोगे, सी नू मीटर पर सेकंड, ऐसा ही सिस्टम च जूल च आऊगा आंसर।
ਮੇਰੀ ਗੱਲ ਸਮਝਿਓ। ਐਸਆਈ ਸਿਸਟਮ ਚ ਆਨਸਰ ਕਾਹਦੇ ਚ ਆਉਣਾ, ਜੂਲ ਚ। ਪਰ ਜੇ ਤੁਸੀਂ ਡੈਲਟਾ ਐਮ ਏ ਐਮ ਯੂ ਚ ਲੈ ਲਿਆ, ਠੀਕ ਆ, ਤਾਂ ਸੀ ਦੀ ਵੈਲਿਊ ਜਿਹੜੀ ਆ, ਠੀਕ ਆ, ਤੁਹਾਡੀ ਉਹ ਉਹਨੂੰ ਕਨਵਰਟ ਕਰਾਂਗੇ ਜਦੋਂ ਆਪਾਂ ਵੈਸੇ ਤਾਂ ਮੀਟਰ ਪਰ ਸੈਕਿੰਡ 'ਚ ਹੀ ਰੱਖਾਂਗੇ, ਠੀਕ ਆ। ਜੇ ਮੈਂ ਇਹਦੀ ਵੈਲਿਊ ਏ ਐਮ ਯੂ 'ਚ ਲੈ ਲਈ, ਤਾਂ ਮੈਂ ਜੇ ਇਹਨੂੰ ਕਨਵਰਟ ਕਰਾਂ, ਜਿੱਦਾਂ ਮੈਂ ਤੁਹਾਨੂੰ ਐਨਰਜੀ ਇਕੁਇਵਲੈਂਟ 1 AMU ਦਾ ਲਿਖਵਾਇਆ ਹੋਇਆ, ਪਹਿਲਾਂ ਹੀ ਕੈਲਕੂਲੇਟ ਕੀਤਾ ਹੋਇਆ, ਫਿਰ ਆਪਾਂ ਬਾਹਲੀ ਟੈਨਸ਼ਨ ਨਹੀਂ ਲੈਣੀ। ਧਿਆਨ ਨਾਲ ਸੁਣ ਲਿਓ ਗੱਲ ਨੂੰ, ਆਹ ਫਾਰਮੂਲਾ ਉਦੋਂ ਯੂਜ਼ ਕਰਨਾ, ਇਹ ਆਨਸਰ ਜੂਲ ਦੇ ਵਿੱਚ ਹੋਊਗਾ, ਰਿਜ਼ਲਟ ਵਿਲ ਬੀ ਅਵੇਲੇਬਲ ਇਨ ਜੂਲ ਵੈਨ ਡੈਲਟਾ ਐਮ ਇਜ਼ ਟੇਕਨ ਇਨ ਕਿਲੋਗ੍ਰਾਮ। ਸਮਝ ਆ ਰਹੀ ਗੱਲ? ਲਿਖ ਦਿਓ, ਰਿਜ਼ਲਟ ਵਿਲ ਬੀ ਅਵੇਲੇਬਲ ਇਨ ਜੂਲ, ਕਦੋਂ, ਵੈਨ ਡੈਲਟਾ ਐਮ ਇਜ਼ ਟੇਕਨ ਇਨ ਕੇਜੀ। ਇਹ ਛੋਟੀ ਜਿਹੀ ਗੱਲ ਆ, ਮੈਨੂੰ ਪਤਾ ਹੈ ਕੋਈ ਐਡੀ ਮੁਸ਼ਕਲ ਹੈ, ਠੀਕ ਆ, ਪਰ ਤੁਹਾਨੂੰ ਸਵਾਲ ਇਹ ਨਹੀਂ ਆਉਣਾ, ਤੁਹਾਨੂੰ ਜਿਹੜਾ ਨਮੈਰੀਕਲ ਆਊਗਾ ਜਾਂ ਸਵਾਲ ਆਊਗਾ, ਦੋ ਕੁ ਨੰਬਰਾਂ ਦਾ ਆਉਂਦਾ, ਜ਼ਿਆਦਾ ਨਹੀਂ ਆਉਂਦਾ, ਛੋਟਾ ਜਿਹਾ ਸਵਾਲ ਬਣੂਗਾ, ਉਹਦੇ ਵਿੱਚ ਤੁਹਾਨੂੰ ਇਹ AMU 'ਚ ਦਿੱਤਾ ਹੋਊਗਾ। ਬਟ ਇਫ ਮਾਸ ਇਜ਼ ਟੇਕਨ ਇਨ AMU, ਦੈਨ ਐਰੋ ਲਾ ਕੇ ਲਿਖਿਓ, ਵੈਨ ਡੈਲਟਾ ਐਮ ਜਾਂ ਮਾਸ, ਸਿੰਪਲੀ ਮਾਸ ਰੱਖਤਾ, ਵੈਨ ਮਾਸ ਇਜ਼ ਟੇਕਨ ਇਨ AMU, ਯਾਨੀ ਕਿ ਐਟੋਮਿਕ ਮਾਸ ਯੂਨਿਟ, ਦੈਨ ਤਾਂ ਬਾਈਂਡਿੰਗ ਐਨਰਜੀ ਕਿੰਨੀ ਹੋਊਗੀ ਬੇਟਾ? ਇਹ ਬਾਈਂਡਿੰਗ ਐਨਰਜੀ ਹੋਊਗੀ ਡੈਲਟਾ ਐਮ ਦੀ ਵੈਲਿਊ AMU 'ਚ, ਮੈਂ ਜਾਣ ਬੁੱਝ ਕੇ ਲਿਖਿਆ ਇਹ ਡੈਲਟਾ ਐਮ ਇਨ AMU, ਓਕੇ, ਇੰਟੂ ਸੀ ਸਕੁਏਅਰ, ਮੈਂ ਜਾਣ ਕੇ ਲਿਖਿਆ ਬੇਟਾ ਡੈਲਟਾ ਐਮ ਇਜ਼ ਟੇਕਨ ਇਨ AMU, ਠੀਕ ਹੈ, ਇੱਥੇ ਕਿਲੋਗ੍ਰਾਮ 'ਚ ਸੀ, ਤਾਂ ਕਰਕੇ ਮੈਂ ਇੱਥੇ ਕਿਲੋਗ੍ਰਾਮ ਲਿਖ ਵੀ ਸਕਦਾ, ਕੋਈ ਵੱਡੀ ਗੱਲ, ਮੈਂ ਜਾਣ ਕੇ ਸਮਝਾ ਰਿਹਾ ਤੁਹਾਨੂੰ ਇਹ ਗੱਲ ਵੀ ਇੱਦਾਂ ਹੋ ਸਕਦੀ। ਫੋਰ ਐਗਜ਼ਾਮਪਲ ਮਾਸ ਡਿਫੈਕਟ ਆ ਤੁਹਾਡਾ 5 AMU ਆ ਜਾਵੇ, 6 AMU ਆ ਜਾਵੇ, ਤਾਂ ਡਜ਼ਨਟ ਮੈਟਰ, ਕੋਈ ਦਿੱਕਤ ਵਾਲੀ ਗੱਲ ਨਹੀਂ। ਡੈਲਟਾ ਐਮ ਇਜ਼ ਟੇਕਨ ਇਨ AMU, ਤਾਂ ਇਹਦੇ ਵਿੱਚ ਕੀ ਆ ਪੁੱਤਰ, ਜਦੋਂ ਡੈਲਟਾ ਐਮ ਨੂੰ ਅਸੀਂ AMU ਦੇ ਵਿੱਚ ਲੈ ਲਿਆ, ਤਾਂ ਆਪਾਂ ਡੈਲਟਾ ਐਮ ਨੂੰ ਤਾਂ ਪਿਆ ਰਹਿਣ ਦਿਓ, ਧਿਆਨ ਨਾਲ ਸੁਣ ਲਿਓ, ਇੱਥੇ AMU ਨੂੰ ਮੈਂ 1 AMU ਇੰਟੂ ਸੀ ਸਕੁਅਰ ਲਿਖ ਲੈਂਦਾ। ਮੇਰੀ ਗੱਲ ਫੋਲੋ ਕਰ ਰਹੇ ਕਿ ਨਹੀਂ ਕਰ ਰਹੇ? ਯਾਨੀ ਕਿ ਤੁਹਾਡਾ ਰਿਜ਼ਲਟ ਪਹਿਲਾਂ ਨਾਲੋਂ ਹੁਣ ਸੌਖਾ ਆਊਗਾ, ਆਸਾਨ ਆਊਗਾ। ਕਿੱਦਾਂ ਆਸਾਨ ਆਊਗਾ? ਡੈਲਟਾ ਐਮ ਇੰਟੂ, ਮੈਨੂੰ ਦੱਸੋ 1 AMU ਦਾ ਐਨਰਜੀ ਇਕੁਇਵਲੈਂਟ ਕਿੰਨਾ ਸੀ, ਲਿਖਵਾਇਆ ਹੋਇਆ ਤੁਹਾਨੂੰ, ਦੇਖੋ ਅੱਜ ਤਾਂ ਲੱਤਾਂ ਲਮਕਾਈ ਜਾਂਦੇ, ਉਹੀ ਮੈਂ ਗੱਲਾਂ ਇਕੱਲੀਆਂ ਲਿਖਣਾ ਤਾਂ ਪਊਗਾ। ਹਾਂ ਬਈ ਬੋਲੋ, ਜਸਲੀਨ ਤੂੰ ਬੋਲ, ਜਸਲੀਨ ਕੌਰ, ਯੈਸ ਸਰ। ਹਾਂ ਬੇਟਾ, 1 AMU ਦਾ ਐਨਰਜੀ ਇਕੁਇਵਲੈਂਟ ਕਿੰਨਾ ਹੈ, ਇਹਦਾ ਕਿੰਨਾ ਲਿਖਵਾਇਆ ਸੀ ਬੇਟਾ? ਉਹ ਤਾਂ ਮਾਸ ਆ, 1.67 × 10⁻¹¹ ਨਹੀਂ ਬੇਟਾ, ਤੁਸੀਂ ਪੜ੍ਹਦੇ ਨਹੀਂ, ਤੁਸੀਂ ਡੱਕਾ ਨਹੀਂ ਤੋੜਦੇ, ਤੁਸੀਂ ਕਹਿੰਦੇ 931 MeV ਬੇਟਾ, 931 931 ਲਿਖਵਾਇਆ ਤੁਹਾਨੂੰ ਕਿ ਨਹੀਂ ਲਿਖਵਾਇਆ? ਇਹਦਾ ਐਨਰਜੀ ਇਕੁਇਵਲੈਂਟ ਪੁੱਛੀ ਜਾਂਦਾ, ਮੈਂ ਤੁਹਾਨੂੰ ਮਾਸ ਨਹੀਂ ਪੁੱਛਦਾ, ਮਾਸ ਤਾਂ ਮੈਨੂੰ ਵੀ ਪਤਾ। ਇਹਦਾ ਐਨਰਜੀ ਇਕੁਇਵਲੈਂਟ ਆ 1 AMU × c² ਦੀ ਵੈਲਿਊ ਕਿੰਨੀ ਆ, 931 MeV, ਐਂਡ ਦਿਸ ਇਜ਼ ਦਾ ਬਾਈਂਡਿੰਗ ਐਨਰਜੀ। ਇਹ ਫਾਰਮੂਲਾ ਸਿਰਫ ਉਦੋਂ ਲਾਉਣਾ ਕਦੋਂ, ਇਹ ਫਾਰਮੂਲਾ ਕਦੋਂ ਲਾਉਣਾ, ਜਦੋਂ ਡੈਲਟਾ ਐਮ ਕਾਹਦੇ 'ਚ ਹੋਵੇ, AMU 'ਚ, ਨਹੀਂ ਤੇ ਫਾਰਮੂਲਾ ਨਹੀਂ ਲਾਉਣਾ। ਵੈਨ ਇਟ ਇਜ਼ ਗਿਵਨ ਇਨ AMU, ਜਦੋਂ ਐਟੋਮਿਕ ਮਾਸ ਯੂਨਿਟ ਡੈਲਟਾ ਐਮ ਦਿੱਤਾ, ਉਦੋਂ ਤੁਸੀਂ ਆਹ ਫਾਰਮੂਲਾ ਲਾ ਲਓ, ਤੁਹਾਡਾ ਸਿੱਧਾ ਆਂਸਰ ਆ ਜੂ। ਜੇ ਤੁਹਾਨੂੰ ਮਾਸ ਕਿਲੋਗ੍ਰਾਮ 'ਚ ਦਿੱਤਾ, ਦੈਨ ਯੂ ਹੈਵ ਟੂ ਯੂਜ਼ ਦਿਸ ਵਨ, ਐਂਡ ਆਂਸਰ ਵਿਲ ਬੀ ਅਵੇਲੇਬਲ ਇਨ Thank you. ਆਵਾਜ਼ ਆ, ਹੈਲੋ, ਆਵਾਜ਼ ਆ ਗਈ, ਮਾਸ਼ਾ ਆਵਾਜ਼ ਆ ਗਈ, ਯੈਸ ਸਰ। ਜਦੋਂ ਵੈਨ ਡੈਲਟਾ ਐਮ ਇਜ਼ ਟੇਕਨ ਇਨ AMU, ਦੈਨ ਯੂ ਹੈਵ ਟੂ ਯੂਜ਼ ਦਿਸ ਵਨ, ਓਕੇ, ਧਿਆਨ ਰੱਖਿਓ ਆਹ ਫਾਰਮੂਲਾ ਤੁਹਾਡੇ ਬਾਹਲੇ ਕੰਮ ਦਾ, ਠੀਕ ਆ, ਇਹ ਬਾਈਂਡਿੰਗ ਐਨਰਜੀ ਹੈ, ਬਾਈਂਡਿੰਗ ਐਨਰਜੀ 'ਚ ਕਿਸੇ ਨੂੰ ਕੋਈ ਸ਼ੱਕ? ਚਲੋ ਅਗਲੇ ਟੌਪਿਕ ਤੇ ਚੱਲਦੇ ਹਾਂ, ਅਗਲਾ ਟੌਪਿਕ ਆ ਸਾਡਾ ਬਾਈਂਡਿੰਗ ਐਨਰਜੀ। ਬਾਈਂਡਿੰਗ ਐਨਰਜੀ ਕਲੀਅਰ ਹੋ ਗਈ, ਓਕੇ, ਸਵਾਲ ਵੀ ਕਰਾਊਂਗਾ, ਤੁਹਾਨੂੰ ਫਿਕਰ ਨਾ ਕਰੋ, ਠੀਕ ਆ।
इस तो बाद नेक्स्ट टॉपिक इज बाइंडिंग एनर्जी पर न्यूक्लियॉन. लिखो 1 AMU into c square दी वैल्यू 931 मेगा इलेक्ट्रॉन वोल्ट सी तुहानू पढ़ा चुकिया मैं. अच्छा डेल्टा एम कितना दसण दी लोड़ है. डेल्टा एम तुसी उस फार्मूले तो फाइंड करोगे जिहड़ा पहला करवाया सी तुहानू पिछले लैक्चर दे विच दस्सिया सी ना जेड इंटू एम पी जेड इंटू मास ऑफ प्रोटोन ए माइनस जेड इंटू मास ऑफ न्यूट्रॉन टोटल न्यूक्लियॉन का मास आ गया माइनस मास ऑफ एक्स जेड ए यानी कि टोटल न्यूक्लियस का मास. तो डिफरेंस जिहड़ा आया दैट इज डेल्टा एम मास डिफेक्ट. मोस्ट प्रोबेबल एएमयू च ही मिलेगा तुहानू तुहानू आ फार्मूला काम आना. तो कुछ नहीं करना 931 नाल गुणा कर दिओ सी स्क्वायर नाल ना करन बैजो क्योंकि वह वैल्यू असीं ऑलरेडी फाइंड कर चुके हैं. वार वार नहीं करना. समझ आ रही है. चलो नैक्सट टॉपिक है मेरा. लिखो बाइंडिंग एनर्जी पर न्यूक्लियॉन. जदों असीं बाइंडिंग एनर्जी फाइंड कर ली तो बाइंडिंग एनर्जी पर न्यूक्लियॉन हुण फाइंड कर ली. ये क्यों ध्यान नाल सुनो. एक्चुअली बाइंडिंग एनर्जी तो बाइंडिंग एनर्जी पर न्यूक्लियॉन बाइंडिंग एनर्जी पर न्यूक्लियॉन की तौर है सानू क्योंकि किसी भी न्यूक्लीयस की स्टेबिलिटी ज्यादा या घट कोई न्यूक्लीयस ज्यादा स्टेबल है या घट स्टेबल है. ठीक है इस गल श्योर कौन करता. इस गल श्योरिटी यदि बाइंडिंग एनर्जी नहीं दिंदी. यदि श्योरिटी दिंदी बाइंडिंग एनर्जी पर न्यूक्लियॉन. मतलब कहने का है भी जे किसी न्यूक्लीयस की बाइंडिंग एनर्जी पर न्यूक्लियॉन ज्यादा ठीक है तो ज्यादा स्टेबल. जे किसी की बाइंडिंग एनर्जी पर न्यूक्लियॉन घट तो वह घट स्टेबल. हुण जे मैं इदा बोला नहीं किसी की बाइंडिंग एनर्जी ज्यादा तो वह ज्यादा स्टेबल. यह गल गलत है. यह नहीं सही. बाइंडिंग एनर्जी ज्यादा होया स्टेबिलिटी क्लीयर नहीं होंगी. मतलब बाइंडिंग एनर्जी इज नॉट रिस्पोंसिबल ठीक है फॉर द स्टेबिलिटी ऑफ अ न्यूक्लीयस. किसी न्यूक्लीयस के स्टेबल होना या ना होना वो बाइंडिंग एनर्जी से डिपेंड नहीं करता बल्कि वो बाइंडिंग एनर्जी पर न्यूक्लियॉन से डिपेंड करता भी एक हिस्से किन्नी एनर्जी आई. मैं एक सिंपल जिहा एग्जाम्पल दे देना तुहानू ज्यादा समझ आऊगी. ठीक है देखो एग्जाम्पल बड़े सारे आ ठीक है जिदा का मर्जी लै सकते हैं. ठीक है एग्जाम्पल बहुत सारे आ जिदा का मर्जी एग्जाम्पल लै सकते हैं. आप एक छोटा जिहा एग्जाम्पल लेने तुहानू पता लग जाऊ. देखो कोई कंट्री है कोई भी ठीक है वह कंट्री जिहड़ी आ किन्नी चंगी है या किन्नी खुशहाल आ ठीक है यदा पता कित्थों लगता. इहदा पता लगता पर कैपिटा इनकम तो तुसीं पढ़िया होगा कितने पर कैपिटा इनकम कितने पढ़िया कि कितने छोटी क्लास है ना पढ़िया होना पर कैपिटा इनकम एक एक बंदे की किन्नी इनकम आ. जे पर परसन इनकम ज्यादा तो कंट्री चंगी आ उस कंट्री के लोग खुशहाल आ. जे पर कैपिटा इनकम घट आ इहदा मतलब उस कंट्री के लोग जिहड़े उत्थे गरीबी आ कोई ना कोई दिक्कत आ. हुण इहदे विच इक गल दसा जे को कंट्री वड्डी आ एक कंट्री बहुत वड्डी है तो नॉर्मल जी गल भी उसकी इनकम ज्यादा होगी. ठीक है ज्यादा होगी. जे एक कंट्री छोटी है उसकी इनकम घट होगी. पर जे वो छोटी कंट्री की इनकम घट होने के बावजूद जो उसकी पर कैपिटा इनकम ज्यादा है तो छोटी कंट्री के लोग सुखी है. मेरी गल फॉलो कर रहे कि नहीं कर रहे. जिदा वड्डी ते छोटी फैमिली की गल आ गई ठीक है उही चीज आ भी एक फैमिली के 10 मैंबर आ. ठीक है एक फैमिली के 10 मैंबर आ एक फैमिली के 4 मैंबर आ उनका बहुत फर्क आ. ठीक है बंदा इतने भी एक कमा रहा बंदा इतने भी एक कमा रहा कमाई कर रहा जिहड़ा. ठीक है घर के इनकम सेम आ रही है. ठीक है मान लो भी इन्हों को भी 1 लाख रुपए आ रहे हैं और इन्हों को भी एक आप एग्जाम्पल ही लेना जस्ट. ठीक है इन्हों को भी 1 लाख रुपए आ रहे पर मंथ आ रहे या साल के चलो जो भी है. हम अपनी स्टोरी की है कि जे मैं इतने वंडूंगा तो इतने पर परसन 10,000 रुपया आऊगा. ठीक है इतने जे मैं वंडूंगा तो पर परसन कितना आऊगा 25,000. अच्छा जे तुसी मान लो भी नहीं इहदी इनकम घटा दीए जे मैं इहदी इनकम 80,000 भी करदा पर कैपिटल तो फिर भी इहदी ज्यादा ना. समझ आ रही गल कि नहीं आ रही. कहानी क्लीयर है कि नहीं क्लीयर. तो स्टेबिलिटी इहनू ज्यादा आऊगी कि इहनू ज्यादा आऊगी. इधर मतलब कहने का यह भी टोटल इनकम स्टेबिलिटी नू नहीं एक्सप्लेन करती. टोटल इनकम स्टेबिलिटी मान लो इहदी इनकम उहतों अद्धी है 50,000 तो फिर भी ये तो ज्यादा हो गए. मेरी गल फॉलो कर रहे. मैं इनकम घट होने के बावजूद पर कैपिटा से जाओ भी पर परसन इनकम कितनी आई. मान लो 50,000 भी आ तो पर परसन आ गई जी ये साड़ी कितनी 12,500 ऐसा कुछ आया ना 12,500. ठीक है ना इधर कितनी आई इधर पर परसन आई 1 लाख हालांकि इनकम ज्यादा सी डिवाइड बाय 10 किया 10,000 वह हजे भी ज्यादा स्टेबल आ. समझ आ रही गल. तो स्टेबिलिटी कौन डिफाइन कर रहा इनकम हालांकि इन्हों की इनकम घट आ
ਪਰ ਪਰ ਪਰਸਨ ਇਨਕਮ ਜਿਹੜੀ ਉਹਨਾਂ ਦੀ ਹਜੇ ਵੀ ਜ਼ਿਆਦਾ ਆ। ਸਟੋਰੀ ਇਹ ਆ, ਸੇਮ ਫੰਡਾ ਜਿਹੜਾ ਬਾਈਂਡਿੰਗ ਐਨਰਜੀ ਪਰ ਤੇ ਲੱਗਦਾ, ਬਾਈਂਡਿੰਗ ਐਨਰਜੀ ਕਿਸੇ ਨਿਊਕਲੀਅਸ ਦੀ ਜ਼ਿਆਦਾ ਹੋਇਆ, ਇਹ ਨਹੀਂ ਬੋਲਣਾ ਵੀ ਇਹ ਜ਼ਿਆਦਾ ਸਟੇਬਲ ਆ। ਬਾਈਂਡਿੰਗ ਐਨਰਜੀ ਜ਼ਿਆਦਾ ਹੋਇਆ ਕੋਈ ਨਿਊਕਲੀਅਸ ਜ਼ਿਆਦਾ ਸਟੇਬਲ ਨਹੀਂ ਹੁੰਦਾ। ਐਕਚੁਅਲੀ 'ਚ ਉਹਦੇ ਪਰ ਨਿਊਕਲੀਓਨ ਕਿੰਨੀ ਬਾਈਂਡਿੰਗ ਐਨਰਜੀ ਆ, ਮਤਲਬ ਕਹਿਣ ਦਾ ਇਹ ਵੀ ਉਹਦੇ ਵਿੱਚੋਂ ਆਹ ਨਿਊਕਲੀਅਸ ਆ, ਇਹਦੇ ਵਿੱਚ ਇੱਕ ਨਿਊਕਲੀਅਸ ਨੂੰ ਖਿੱਚ ਕੇ ਬਾਹਰ ਕੱਢ ਕੇ ਇਨਫਿਨਿਟੀ ਤੇ ਲਿਜਾਣਾ, ਇੱਕ ਨੂੰ ਸਿੰਪਲੀ ਵਨ ਨੂੰ, ਇੱਕ ਨੂੰ ਇਨਫਿਨਿਟੀ ਤੇ ਲਿਜਾਣ ਵਾਸਤੇ ਜਿਹੜਾ ਵਰਕ ਕੀਤਾ ਉਹਦੀ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਆ। ਸਮਝ ਆ ਰਹੀ ਗੱਲ ਕਿ ਨਹੀਂ ਆ ਰਹੀ? ਜਾਂ ਜਿਹੜੀ ਐਨਰਜੀ ਰਿਕੁਆਇਰਡ ਆ ਟੂ ਰਿਲੀਜ਼ ਯੋਰ ਔਰ ਟੂ ਰਿਮੂਵ ਸਿੰਗਲ ਸਿੰਗਲ ਨਿਊਟ੍ਰੋਨ ਔਰ ਪ੍ਰੋਟੋਨ ਜਾਂ ਸਿੰਗਲ ਨਿਊਕਲੀਓਨ ਫਰੋਮ ਦਿਸ ਨਿਊਕਲੀਅਸ ਟੂ ਇਨਫਿਨਿਟੀ, ਦੈਟ ਇਜ਼ ਦ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ। ਇੱਕ ਨਿਊਕਲੀਓਨ ਦੇ ਹਿੱਸੇ ਕਿੰਨੀ ਐਨਰਜੀ ਆਈ ਉਹ ਦੱਸੂ ਤੁਹਾਨੂੰ ਵੀ ਸਟੇਬਲ ਜ਼ਿਆਦਾ ਘੱਟ। ਜੇ ਤੁਹਾਡਾ ਜ਼ੋਰ ਜ਼ਿਆਦਾ ਲੱਗਿਆ ਇੱਕ ਇਕੱਲੇ ਨੂੰ ਲਿਜਾਣ ਨੂੰ ਤਾਂ ਤਾਂ ਉਹ ਜ਼ਿਆਦਾ ਸਟੇਬਲ ਆ, ਠੀਕ ਆ। ਜੇ ਘੱਟ ਲੱਗਿਆ ਤਾਂ ਘੱਟ ਸਟੇਬਲ ਆ, ਨੋਰਮਲ ਜੀ ਗੱਲ। ਸਟੋਰੀ ਕਲੀਅਰ ਆ ਕਿ ਨਹੀਂ ਕਲੀਅਰ? ਵਿੱਚ ਲੀਵ ਨਾ ਕਰਿਆ ਕਰੋ ਬਈ, ਵਿੱਚ ਲੀਵ ਨਾ ਕਰਿਆ ਕਰੋ। ਹਾਂਜੀ ਕੰਸਨਟ੍ਰੇਟ ਆ ਜਾਓ। ਤਾਂ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਦੀ ਕੀ ਡੈਫੀਨੇਸ਼ਨ ਲਿਖੋਗੇ? ਮਰਜ਼ੀ ਨਾਲ ਬਣਾ ਸਕਦੇ ਕਿ ਨਹੀਂ ਬਣਾ ਸਕਦੇ? ਲਿਖ ਦਿਓ ਦ ਮਿਨੀਮਮ ਐਨਰਜੀ ਰਿਕੁਆਇਰਡ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ। ਹੈਡਿੰਗ ਚੇਂਜ ਕਰੋ, ਬਾਈਂਡਿੰਗ ਐਨਰਜੀ ਪਰ ਨਿਊਕਲੀਓਨ, ਬਾਈਂਡਿੰਗ ਐਨਰਜੀ ਪਰ ਨਿਊਕਲੀਓਨ। ਤਾਂ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਕੀ ਆਈ ਬੇਟਾ? ਨੋਟ ਕਰੋ, ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਕੀ ਆਈ? ਤਾਂ ਮਿਨੀਮਮ ਐਨਰਜੀ ਲਿਖ ਦਿਓ ਰਿਕੁਆਇਰਡ, ਦ ਮਿਨੀਮਮ ਐਨਰਜੀ ਰਿਕੁਆਇਰਡ ਟੂ ਰਿਮੂਵ ਐਨ ਇਲੈਕਟ੍ਰੋਨ, ਟੂ ਰਿਮੂਵ ਐਨ ਇਲੈਕਟ੍ਰੋਨ ਨਹੀਂ ਸੋਰੀ ਮੈਂ ਗਲਤ ਬੋਲ ਗਿਆ, ਟੂ ਰਿਮੂਵ ਅ ਨਿਊਕਲੀਓਨ, ਟੂ ਰਿਮੂਵ ਅ ਨਿਊਕਲੀਓਨ, ਟੂ ਰਿਮੂਵ ਅ ਨਿਊਕਲੀਓਨ ਫਰੋਮ ਨਿਊਕਲੀਅਸ ਟੂ ਇਨਫਿਨਿਟੀ। ਕੰਪਲੀਟਲੀ ਬ੍ਰੇਕ 'ਚ ਸਾਰੇ ਤੋੜੇ ਸੀ, ਸਾਰੇ ਦੂਰ ਦੂਰ ਕਰਤੇ, ਅੱਜ ਕਰ ਸਿਰਫ ਇੱਕ ਲੈ ਕੇ ਜਾਣਾ। ਟੂ ਰਿਮੂਵ ਅ ਨਿਊਕਲੀਓਨ ਫਰੋਮ ਨਿਊਕਲੀਅਸ ਟੂ ਇਨਫਿਨਿਟੀ ਇਜ਼ ਕਾਲਡ ਐਜ਼ ਇਟਸ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ, ਇਜ਼ ਕਾਲਡ ਐਜ਼ ਇਟਸ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ। ਉਹਦੀ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਆ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਸਮਝ ਆ ਗਿਆ, ਠੀਕ ਆ। ਇਜ਼ ਕਾਲਡ ਐਜ਼ ਇਟਸ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ, ਓਕੇ। ਤਾਂ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਜੇ ਫਾਇੰਡ ਕਰਨੀ ਤਾਂ ਕਿੱਦਾਂ ਫਾਇੰਡ ਕਰਾਂਗੇ? ਬੜੀ ਸਿੰਪਲ ਜੀ ਗੱਲ ਆ, ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਬੜਾ ਸਿੰਪਲ ਆ। ਉੱਪਰ ਤਾਂ ਲਿਖ ਦਿਓ ਬਾਈਂਡਿੰਗ ਐਨਰਜੀ, ਥੱਲੇ ਨੰਬਰ ਆਫ ਨਿਊਕਲੀਓਨਸ, ਬਾਈਂਡਿੰਗ ਐਨਰਜੀ ਅਪੋਨ ਨੰਬਰ ਆਫ ਨਿਊਕਲੀਓਨਸ ਇਨ ਨਿਊਕਲੀਅਸ। ਨਿਊਕਲੀਅਸ 'ਚ ਕਿੰਨੇ ਨਿਊਕਲੀਓਨ ਹੁੰਦੇ ਆ? ਕਿੰਨੇ ਹੁੰਦੇ ਆ? ਏ, ਯਾਨੀ ਕਿ ਐਕਸ ਜ਼ੈਡ ਏ, ਮਾਸ ਨੰਬਰ। ਸਮਝ ਆ ਰਹੀ ਗੱਲ ਕਿ ਨਹੀਂ ਆ ਰਹੀ? ਤਾਂ ਬਾਈਂਡਿੰਗ ਐਨਰਜੀ ਅਪੋਨ ਮਾਸ ਨੰਬਰ ਸਿੱਧਾ ਲਿਖਦਾ, ਨੰਬਰ ਆਫ ਨਿਊਕਲੀਓਨ ਲਿਖਾਂ, ਨੰਬਰ ਆਫ ਨਿਊਕਲੀਓਨਸ ਇਨ ਨਿਊਕਲੀਅਸ, ਦੈਟ ਇਜ਼ ਇਕੁਅਲ ਟੂ ਬਾਈਂਡਿੰਗ ਐਨਰਜੀ ਅਪੋਨ ਬੀਈ ਅਪੋਨ ਏ। ਤਾਂ ਮੈਂ ਇਹਨੂੰ ਬੀਈ ਅਪੋਨ ਏ ਬੋਲਿਆ ਕਰੂੰਗਾ ਹੁਣ, ਠੀਕ ਆ। ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਕਿੰਨੀ ਹੁੰਦੀ ਆ? ਬੀਈ ਅਪੋਨ ਏ। ਏ ਕੀ ਚੀਜ਼ ਆ? ਏ ਕੌਣ ਆ? ਏ ਹੈਗਾ ਮਾਸ ਨੰਬਰ। ਏ ਕੌਣ ਆ? ਮਾਸ ਨੰਬਰ। ਮੇਰੀ ਗੱਲ ਫੋਲੋ ਕਰਿਓ, ਠੀਕ ਆ, ਮੁਸ਼ਕਲ ਨਹੀਂ ਗਾ ਇਹ। ਕਹਾਣੀ ਕਲੀਅਰ ਹੋ ਗਈ ਕਿ ਨਹੀਂ ਹੋਈ? ਹੈ, ਸਟੋਰੀ ਸਮਝ ਆ ਰਹੀ ਸਾਰਿਆਂ ਨੂੰ? ਨਵਰੋਜ਼ ਬ੍ਰਾਂਡ ਹੈਗਾ ਤੂੰ? ਨਵਰੋਜ਼ ਜੀ ਸਰ? ਹਾਂਜੀ। ਕਿੱਥੇ ਸੀ? ਉਹ ਸਰ ਬਾਹਰ ਮੰਮੀ ਗੱਲ ਕਰ ਰਹੇ ਸੀ, ਉਹ ਸੁਣਿਆ ਨੀ। ਨਹੀਂ, ਤੈਨੂੰ ਨੀ ਸੁਣਿਆ ਕਿ ਉਹਨਾਂ ਨੂੰ ਨੀ ਸੁਣਿਆ? ਉਹ ਥੋੜਾ ਉੱਚੀ ਗੱਲ ਕਰ ਰਹੇ ਸੀ ਨਾ, ਉਹੀ ਉਹਨਾਂ ਨੂੰ ਕਹਿ ਰਿਹਾ ਸੀ ਹੌਲੀ ਕਰ ਲੋ। ਅੱਛਾ, ਆਵਾਜ਼ ਵਾਰੀ ਹੈਗੀ ਮੇਰੀ? ਐ ਕਹਿੰਦਾ ਸੀ, ਹੈ ਏਦਾਂ ਆਖਦਾ ਸੀ, ਵਾਰੀ ਹੈਗੀ ਮੇਰੀ। ਹਾਂਜੀ ਕੰਸਨਟ੍ਰੇਟ। ਤਾਂ ਕਿੱਥੇ ਪਹੁੰਚੇ ਸੀ ਆਪਾਂ? ਬਾਈਂਡਿੰਗ ਐਨਰਜੀ ਪਰ ਨਿਊਕਲੀਓਨ, ਹੈ ਨਾ। ਨਵੀਂ ਲਾਈਨ ਤੋਂ ਐਰੋ ਲਾ ਕੇ ਲਿਖਿਓ, ਲਿਖਿਓ
The stability of a nucleus depends upon its binding energy per nucleon. The stability of a nucleus depends upon its binding energy per nucleon. ਕਿਸੇ ਵੀ ਨਿਊਕਲੀਅਸ ਦੀ ਸਟੇਬਿਲਿਟੀ ਉਹਦੀ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਤੇ ਡਿਪੈਂਡ ਕਰਦੀ ਹੈ। ਕਾਹਤੇ ਡਿਪੈਂਡ ਕਰਦੀ ਆ? ਬਾਈਂਡਿੰਗ ਐਨਰਜੀ ਪਰ ਨਿਊਕਲੀਓਨ। ਨਵੀਂ ਲਾਈਨ ਤੋਂ ਐਰੋ ਲਾ ਕੇ ਲਿਖਿਓ ਗ੍ਰੇਟਰ ਦਾ ਵੈਲਿਊ ਆਫ ਆਹ ਲਿਖੋ ਬੀਈ ਅਪੋਨ ਏ, ਯਾਨੀ ਕਿ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ। ਗ੍ਰੇਟਰ ਦਾ ਵੈਲਿਊ ਆਫ ਬੀਈ ਅਪੋਨ ਏ, ਕੋਮਾ ਲਾਓ, more will be stability of nucleus. ठीक है, stability उन्नी ज्यादा होगी, more will be stability of nucleus. Nucleus की stability जी उन्नी ज्यादा होगी। स्टोरी समझ आ रही थानू कि नहीं आ रही? क्यों भाई, स्टोरी क्लीयर हो रही है? कंटिन्यू करा। ਇਹ ਸੀ ਸਾਡੇ ਕੋਲੇ ਬਾਈਂਡਿੰਗ ਐਨਰਜੀ ਪਰ ਨਿਊਕਲੀਅਨ। ਇਹਦਾ ਵਾਈਸ ਵਰਸਾ ਵੀ ਸਹੀ ਹੈ, ਐਂਡ ਵਾਈਸ ਵਰਸਾ ਨਾਲ ਲਿਖਣਾ ਲਿਖ ਦਿਓ। ਹੁਣ ਆਪਾਂ ਫਾਈਂਡ ਆਊਟ ਕਰਨਾ ਬਾਈਂਡਿੰਗ ਐਨਰਜੀ ਪਰ ਨਿਊਕਲੀਅਨ ਦੀ ਵੈਲਿਊ। ਠੀਕ ਆ, ਵੀ ਕਿੱਦਾਂ ਫਾਈਂਡ ਆਊਟ ਕਰੀਦੀ? ਮੇਰੇ ਕੋਲੇ ਇਸ ਲੈਕਚਰ ਦੇ 25 ਮਿੰਟ ਪਏ ਆ। ਇੱਕ ਮੇਰਾ ਟੋਪਿਕ ਹੈਗਾ ਬਾਈਂਡਿੰਗ ਐਨਰਜੀ ਕਰਵ। ਠੀਕ ਆ, ਤਾਂ ਬਾਈਂਡਿੰਗ ਐਨਰਜੀ ਕਰਵ ਵੀ ਇੱਕ ਛੋਟਾ ਜਿਹਾ ਟੋਪਿਕ, ਬਹੁਤ ਲੰਮਾ ਚੌੜਾ ਹੈ ਨੀਗਾ। ਖੈਰ ਠੀਕ ਆ, ਇਹ ਕਰੋ, ਪਹਿਲਾਂ ਆਪਾਂ ਬਾਈਂਡਿੰਗ ਐਨਰਜੀ ਪਰ ਨਿਊਕਲੀਅਨ ਪਤਾ ਕਰੀਏ ਤਾਂ ਕਿ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਏ। ਉਸ ਤੋਂ ਬਾਅਦ ਫਿਰ ਆਪਾਂ ਅਗਲੀ ਸਟੋਰੀ 'ਚ ਲਵਾਂਗੇ। ਆਪਾਂ ਦੋ ਤਿੰਨ ਨਮੈਰੀਕਲ ਕਰਾਂਗੇ ਬੇਟਾ, ਧਿਆਨ ਨਾਲ ਸੁਣ ਲਓ। ਇਸ ਚੈਪਟਰ ਦੇ ਜਿਹੜੇ ਨਮੈਰੀਕਲਸ ਆ, ਇਹੀ ਕੁਛ ਆ। ਠੀਕ ਆ, ਤੁਸੀਂ ਇਹ ਨਾ ਸਮਝੋ ਵੀ ਇਸ ਚੈਪਟਰ 'ਚ ਬਹੁਤ ਲੰਮੀਆਂ ਚੌੜੀਆਂ ਸਟੋਰੀਆਂ, ਔਰ ਇਹਦੇ ਨਮੈਰੀਕਲ ਜਿਹੜੇ ਆ ਉਹ 2 ਮਾਰਕ ਵਾਸਤੇ ਬਹੁਤ ਇੰਪੋਰਟੈਂਟ। ਤੁਸੀਂ ਕਰਨਾ ਕੁਛ ਨਹੀਂ, ਤੁਸੀਂ ਡੈਲਟਾ ਐਮ ਫਾਈਂਡ ਕਰਕੇ 931 ਨਾਲ 931 ਨਾਲ ਮਲਟੀਪਲਾਈ ਕਰਨਾ, ਤੇ ਮੈਗਾ ਇਲੈਕਟ੍ਰੋਨ ਵੋਲਟ 'ਚ ਬਾਈਂਡਿੰਗ ਐਨਰਜੀ ਪਤਾ ਕਰ ਦੇਣੀ ਹੈ। ਜੇ ਪਰ ਨਿਊਕਲੀਅਨ ਪੁੱਛੇ ਤਾਂ ਡਿਵਾਈਡ ਬਾਈ ਮਾਸ ਨੰਬਰ ਕਰ ਦੇਣਾ, ਤਾਂ ਬਾਈਂਡਿੰਗ ਐਨਰਜੀ ਪਰ ਨਿਊਕਲੀਅਨ ਆ ਜੂਗੀ। ਇਹੀ ਇਹੀ ਪੁੱਛਣਾ, ਹੋਰ ਕੁਛ ਨਹੀਂ ਪੁੱਛਣਾ। ਆਲ ਵੈਲਿਊਜ਼ ਵਿਲ ਬੀ ਗਿਵਨ, ਸਾਰੀਆਂ ਵੈਲਿਊਜ਼ ਤੁਹਾਨੂੰ ਦਿੱਤੀਆਂ ਹੋਊਗੀਆਂ ਵੀ ਆਹ ਫਲਾਨੀ ਹੈ ਜੀ, ਆਹ ਫਲਾਨੀ ਆ, ਫਲਾਨੀ ਆ। ਕੋਈ ਰੱਟਾ ਮਾਰਨ ਦੀ ਲੋੜ ਨਹੀਂ ਕਿਸੇ ਚੀਜ਼ ਨੂੰ। ਫਿਰ ਵੀ ਮੈਨੂੰ ਪਤਾ, ਜਦੋਂ ਤੁਸੀਂ ਯਾਦ ਕਰੋਗੇ ਤੁਹਾਡੇ ਜਿਹੜੀ 2 ਵੈਲਿਊਜ਼ ਹੈ ਨਾ, ਮਾਸ ਆਫ ਪ੍ਰੋਟੋਨ ਤੇ ਮਾਸ ਆਫ ਨਿਊਟ੍ਰੋਨ, ਉਹ ਤੁਹਾਡੀ ਯਾਦ ਹੋ ਜਾਣੀ ਹੈ। ਠੀਕ ਹੈ ਨਾ, ਜਿੰਨੇ ਵੈਲਿਊ ਸਵਾਲ ਚ ਦਿੱਤੀ ਆ ਕੁਐਸਚਨ ਚ, ਮਾਸ ਆਫ ਨਿਊਟ੍ਰੋਨ ਜਾਂ ਮਾਸ ਆਫ ਪ੍ਰੋਟੋਨ ਦੀ, ਠੀਕ ਹੈ, ਯੂ ਹੈਵ ਟੂ ਯੂਜ਼ ਦੈਟ ਵਨ। ਤੁਸੀਂ ਇਹ ਨਹੀਂ ਕਰਨਾ ਵੀ ਆਪਦੀ ਮਰਜ਼ੀ ਨਾਲ ਹੀ ਕੁਛ ਵੀ ਯੂਜ਼ ਕਰ ਲਓ, ਵੀ ਜਿਹੜਾ ਆਪਾਂ ਲਿਖਵਾਇਆ ਉਹੀ ਯੂਜ਼ ਕਰਨਾ, ਨਾ। ਜੇ ਨਹੀਂ ਦਿੱਤੀ ਕੋਈ ਵੈਲਿਊ, ਠੀਕ ਆ, ਫਿਰ ਆਪਾਂ ਆਪਣੀ ਵੈਲਿਊ ਯੂਜ਼ ਕਰਾਂਗੇ ਜਿਹੜੀ ਤੁਹਾਨੂੰ ਲਿਖਵਾਈ, ਦੈਟ ਇਜ਼ ਐਗਜੈਕਟ ਵੈਲਿਊ। ਮੈਂ ਇਹ ਨਹੀਂ ਕਹਿੰਦਾ, ਪਰ ਕਈ ਵਾਰ ਕੀ ਕਰਦਾ ਕੁਐਸਚਨ ਕਰਨ ਵਾਲਾ ਰਾਊਂਡ ਆਫ ਕਰਕੇ ਵੈਲਿਊ ਲਿਖ ਦਿੰਦਾ। ਆਪਾਂ ਜਿਹਦਾ ਮੰਨ ਲਓ ਵੀ ਡੈਸੀਮਲ ਤੋਂ ਬਾਅਦ 6 ਪਲੇਸਿਸ ਲਿਖੇ ਆ, ਉਹ 4 ਕਰ ਦਿੰਦਾ। ਠੀਕ ਆ, ਉਹਦੇ ਨਾਲ ਕੀ ਹੁੰਦਾ, ਉਹਦੇ ਨਾਲ ਕੁਐਸਚਨ ਥੋੜ੍ਹਾ ਜਿਹਾ ਵੈਰੀ ਕਰ ਜਾਂਦਾ, ਆਂਸਰ ਜਿਹੜਾ ਤੁਹਾਡਾ ਰਿਜ਼ਲਟ ਵੈਰੀ ਕਰਦਾ। ਠੀਕ ਆ, ਤਾਂ ਕਰਕੇ ਇਸ ਗੱਲ ਦਾ ਖਿਆਲ ਰੱਖੋ, ਕੋਈ ਜ਼ਿਆਦਾ ਲੰਮੀ ਚੌੜੀ ਸਟੋਰੀ ਹੈ ਨਹੀਂ। ਆਪਾਂ ਕੁਐਸਚਨ ਕਰਾਂਗੇ 2 ਕੁ, ਫਿਰ ਉਸ ਤੋਂ ਬਾਅਦ ਅੱਗੇ ਚਲਾਉਣੀ ਸਟੋਰੀ। ਆ ਜਾਓ, ਕੁਐਸਚਨ ਲਿਖੋ। ਮੈਂ ਤੁਹਾਨੂੰ ਮਾਸ ਜਿਹੜਾ ਹੈਗਾ, ਮਾਸ ਡਿਫੈਕਟ ਦਾ ਕੁਐਸਚਨ ਉਹ ਉਦਣ ਲਿਖਵਾਇਆ ਸੀ, ਤੁਸੀਂ ਕੀਤਾ, ਚਲੋ ਕਿਸੇ ਨੇ ਨਹੀਂ, ਕੋਈ ਗੱਲ ਨਹੀਂ। ਠੀਕ ਆ, ਪਰ ਬੇਟਾ ਕਰ ਜ਼ਰੂਰ ਲਿਓ, ਇਹ ਚੰਗੀਆਂ ਚੀਜ਼ਾਂ ਹੁੰਦੀਆਂ। ਠੀਕ ਆ, ਭਾਵੇਂ ਕੋਈ ਬੱਚਾ ਮੈਨੂੰ ਪਤਾ ਨਹੀਂ ਕਰਿਆ, ਗਗਨਦੀਪ ਹੈਗਾ ਕਿ ਨਹੀਂ ਗਾ? ਹੈਗਾ ਸਰ। ਓਕੇ, ਸੁਖਮਨੀਤ ਕੌਰ, ਹਾਂ ਬਾਈ, ਤੁਹਾਡੀ ਆਵਾਜ਼ ਨਹੀਂ ਆਈ ਮੈਨੂੰ। ਹਾਂਜੀ ਸਰ। ਬੇਟਾ ਪੜ੍ਹਾਈ ਚੱਲ ਰਹੀ ਹੈ ਕਿ ਨਹੀਂ ਚੱਲ ਰਹੀ? ਚੱਲ ਰਹੀ ਹੈ ਸਰ। ਬੇਟਾ ਤੁਹਾਡਾ ਰਿਜ਼ਲਟ ਬੜਾ ਵਧੀਆ ਨਹੀਂ ਆਉਂਦਾ ਜਦੋਂ ਟੈਸਟ ਹੁੰਦਾ? ਸਰ ਮੈਂ ਉਦੋਂ ਟੈਸਟ ਦੇਣ ਲੱਗੀ ਸੀ ਤੇ ਟੈਸਟ ਹੀ ਸਾਰਾ ਵਾਈਟ ਵਾਈਟ ਸੀ। ਤੂੰ ਮੈਨੂੰ ਫਿਰ ਫੋਨ ਕਿਉਂ ਨਹੀਂ ਕੀਤਾ ਬਈ, ਟੈਸਟ ਵਾਈਟ ਵਾਈਟ ਸੀ? ਮੈਂ ਜਿੱਦਾਂ ਮਰਜ਼ੀ ਕਰਦਾ, ਭਾਵੇਂ ਮੈਂ ਮੈਸੇਜ ਪਾਉਂਦਾ, ਭਾਵੇਂ ਤੁਹਾਨੂੰ ਟੈਸਟ ਭੇਜਦਾ, ਜੇ ਤੁਸੀਂ ਦੱਸੋਗੇ ਤਾਂ ਹੀ ਗੱਲ ਹੋਊਗੀ ਨਾ। ਠੀਕ ਆ, ਟੈਸਟ ਵਾਈਟ ਵਾਈਟ ਜਿਹੜਾ ਸੀ ਉਹ ਮੈਂ ਆਪੇ ਆਪ ਕੁਛ ਕਰਦਾ, ਦੱਸੋਗੇ ਤਾਂ ਹੀ ਮਸਲੇ ਦਾ ਹੱਲ। ਡਾਕਟਰ ਨੂੰ ਬਿਮਾਰੀ ਦੱਸੋਗੇ, ਡਾਕਟਰ ਦਵਾਈ ਵੀ ਦੇ ਦੂਗਾ, ਨਹੀਂ ਤਾਂ 0 ਨੰਬਰ ਲੈ ਕੇ ਕੀ ਫਾਇਦਾ ਫਿਰ? ਸਗੋਂ ਟੀਚਰ ਤੇ ਸੋਚਦਾ ਵੀ ਬੱਚਾ ਪੜ੍ਹ ਨਹੀਂ ਰਿਹਾ। ਹਾਂਜੀ, ਕੰਸਨਟ੍ਰੇਟ, ਕੁਐਸਚਨ ਲਿਖੋ, ਕੁਐਸਚਨ ਲਿਖੋ, ਵੈਰੀ ਇੰਪੋਰਟੈਂਟ। ਫਾਈਂਡ ਆਊਟ ਬਾਈਂਡਿੰਗ ਐਨਰਜੀ ਆਫ ਐਲਫਾ ਪਾਰਟੀਕਲ।
find out binding energy per nucleon of alpha particle. Kani sare lao. Find out binding energy per nucleon of alpha particle. Tuhanu ehi question ditta hoga. Samajh aa rahi gal ki nahi aa rahi? Question ki ditta tuhanu? Find out binding energy per nucleon of alpha particle. Sab to pehla sanu eh pata hona chahiye bhi alpha particle hunda ki. Ki tuhanu pata? Kaun hunda? Alpha particle kaun hunda? Pata nahi kinni kvar karaya. Rutherford da alpha scattering experiment kara chukya main. Hg24 sir. Alpha particle, good, shabash. Kaun hunda? Hg24. Likho page de upar. Bol jaane nahi padde hi nahi ida matlab eh hai. Ida dakka nahi todde tusi. Tuhanu pata time ghat aa sade kol. Phir nahi dakka todde. Alpha particle hunda Hg24 nucleus. Helium nucleus nu alpha particle bolde. Electrons to bina. Hg24 helium nucleus. Okay. Samajh aa rahi hai? Haan ji. Chaliye continue kariye. Ta edi binding energy per nucleon pata karni hai. Theek hai? Sanu given hai do tin cheeza main likh dena. Ek ta sanu given hai mass of proton. A given. Jinna ditta unna hi use karange 1.007825 AMU. Jo hai, that's right. Oh, sahi hai. 1.007825. Mass of neutron. Neutron da mass of 1.008665 AMU. Samajh aa rahi gal? Ek ditta mass of Hg24 yani ki helium nucleus da total mass eh ditta tuhanu 4.0028 AMU eh tin cheeza tuhanu dittiyan hoyiyan tusi binding energy per nucleon pata karni hai samajh aa rahi hai share ban jo kida karoge sab to pehla kam ki find karna chalo binding energy likhde hain sab to pehla kam binding energy kinni hundi hai delta m into 931 mega electron volt kyunki sanu amu ch saman sara milya masses are given in amu okay so we will use this formula eh formula binding energy da ich ki cheez di requirement hai sanu delta m di mass defect da formula ki hunda ye x z hove a hove samajh aa rahi gal ki nahi aa rahi x z h ki hunda mass defect z times mass of proton kinne hai z da padhaya pichle lecture te nahi padhaya proton kinne hai z theek hai proton plus neutron a to mass number a hai theek hai z into mass of proton plus a minus z ki hogi neutron into mass of neutron ਮੈਂ ਬ੍ਰੈਕਟ ਵੱਡਾ ਲਗਾ ਦੇਣਾ ਮਾਈਨਸ ਇਹਦੇ ਵਿੱਚੋਂ ਕਿਹਦਾ ਸਬਟ੍ਰੈਕਟ ਕੀਤਾ ਟੋਟਲ ਮਾਸ ਨਿਊਕਲੀਅਸ ਦਾ ਐਕਸ ਜ਼ੈਡ ਏ ਦੀ ਥਾਂ ਤੇ ਮਾਸ ਆਫ Hg24 ਲਿਖ ਦਿੰਦਾ ਫਾਰਮੂਲਾ ਸਾਰੇ ਧਿਆਨ ਚ ਹੋਵੇ ਨਾ ਲਾਉਣਾ ਕਿਨੇ ਇੰਨਾ ਕੰਮ ਕਰਨ ਵਾਸਤੇ ਮੈਂ ਤੁਹਾਨੂੰ ਪਿਛਲੇ ਸਵਾਲ ਚ ਬੋਲਿਆ ਸੀ ਜਿਹੜਾ ਤੁਸੀਂ ਨਹੀਂ ਕੀਤਾ ਇਹ ਮਾਸ ਡਿਫੈਕਟ ਆਊਗਾ ਤੁਹਾਡਾ ਓਕੇ ਔਰ ਇਨਟੂ 931 ਨਾਲ ਸਿੱਧਾ ਮਲਟੀਪਲਾਈ ਕਰਤਾ ਤੇ ਆਨਸਰ ਸਾਡਾ ਡਾਇਰੈਕਟ ਬਾਈਂਡਿੰਗ ਐਨਰਜੀ ਆ ਡੈਲਟਾ ਐਮ ਦੀ ਵੈਲਿਊ ਇੱਥੇ ਫਿੱਟ ਕਰਤੀ ਮੈਂ ਓਕੇ ਸਾਨੂੰ ਡਾਇਰੈਕਟ ਬਾਈਂਡਿੰਗ ਐਨਰਜੀ ਮਿਲ ਗਈ ਸਟੋਰੀ ਕਲੀਅਰ Z ਕਿੰਨਾ ਹਾਂ ਬਈ Hg24 ਚ Z ਬੋਲੋ ਸਰ 2 Z ਹੋ ਗਿਆ 2 A ਕਿੰਨਾ ਸਰ ਉਹ ਵੀ 2 ਕਿਉਂ ਸਰ A ਨਹੀਂ ਉੱਥੇ ਨਿਊਟਰਨ ਦਾ ਮਾਸ ਨਹੀਂ ਕਰਾਂਗੇ A ਦੀ ਵੈਲਿਊ 4 ਠੀਕ ਆ Z ਦੀ ਵੈਲਿਊ 2 ਤਾਂ 2 ਟਾਈਮਸ ਮਾਸ ਆਫ ਪ੍ਰੋਟੋਨ ਕਿੰਨਾ 1.007825 ਮੇਰੇ ਕੋਲ ਕੋਈ ਇਲਾਜ ਨਹੀਂ ਇਸ ਗੱਲ ਦਾ ਇਹ ਕਰਨਾ ਪਊਗਾ ਪਲੱਸ a ਮਾਈਨਸ z 4 ਮਾਈਨਸ 2 2 ਟਾਈਮਸ ਮਾਸ ਆਫ ਨਿਊਟਰੋਨ ਨਿਊਟਰੋਨ ਦਾ ਮਾਸ ਕਿੰਨਾ 1.008665 ਮਾਈਨਸ ਹੀਲੀਅਮ ਨਿਊਕਲੀਅਸ 4.002
2800 ਇਹ ਸਭ ਕੁਝ AMU ਚ ਸੀ ਇਹਦੇ ਨਾਲ ਮਲਟੀਪਲਾਈ ਕਰਤਾ 931 ਮੈਗਾ ਇਲੈਕਟ੍ਰੋਨ ਵੋਲਟ ਔਖਾ ਕੋਈ ਇਹ ਬਣਿਆ ਬਣਿਆ ਸਵਾਲ ਆਉਂਦਾ ਪੇਪਰ ਚ 2 ਨੰਬਰ ਤੋਂ ਲੈ ਕੇ 3 ਨੰਬਰ ਚ ਤੁਹਾਨੂੰ ਐਦੀ ਵਾਰ ਪੋਸੀਬਿਲਿਟੀ ਇਹਦੀ 2 ਨੰਬਰ ਦੇ ਵਿੱਚ ਆ ਮਲਟੀਪਲਾਈ ਕਰੋ ਜਲਦੀ ਜਲਦੀ ਸੋਲੂਸ਼ਨ ਕਰੋ ਜਲਦੀ ਕਰੀਏ ਦੇਖਦੇ ਕੌਣ ਪਹਿਲਾਂ ਕਰਦਾ ਵੈਲਿਊ ਮੈਂ ਪੁੱਟ ਕਰਤੀ ਹਾਂ ਤੁਸੀਂ ਜਸਟ ਕੈਲਕੂਲੇਸ਼ਨ ਕਰਨੀ ਹੈ ਬੋਲੋ ਬਾਈ ਸ਼ੇਰ ਬਣ ਜਾਓ ਸ਼ੇਰ ਜਲਦੀ ਆਫਲਾਈਨ ਕਲਾਸਿਸ ਚੱਲ ਪਈਆਂਗੇ ਹੈਂ ਆ ਬਈ ਇੱਕ ਬੱਚਾ ਮੈਨੂੰ ਕਹਿ ਰਿਹਾ ਯੈਸ ਸਰ ਹਾਂ ਬੋਲ ਬਈ ਸਰ ਚੱਲ ਰਹੀਆਂ ਅੱਛਾ 20 ਆ ਜਾਇਆ ਕਰ ਫਿਰ ਇੱਕ ਬੱਚੇ ਨੇ ਮੈਨੂੰ ਇੰਨਾ ਆਂਸਰ ਦਿੱਤਾ ਜੇ ਹੋਰ ਕੋਈ ਬੱਚਾ ਕਰਨਾ ਚਾਹੇ ਕਰ ਸਕਦਾ ਇਹ ਚ ਕਰੈਕਸ਼ਨ ਦੇਖੋ ਆਹ ਟੋਟਲ ਵੈਲਿਊ ਹੈ ਇਹਨੂੰ ਪਹਿਲਾਂ ਇਹਨਾਂ ਦੋਨਾਂ ਨੂੰ ਸਮ ਕਰੋ ਆਹ ਮਲਟੀਪਲਾਈ 2 ਨਾਲ ਆ ਵੀ ਮਲਟੀਪਲਾਈ 2 ਨਾਲ ਫਿਰ 4. ਸਮਥਿੰਗ ਸਮਥਿੰਗ ਇਹ ਚ ਸਬਟ੍ਰੈਕਟ ਕਰੋ ਫਿਰ 931 ਨਾਲ ਮਲਟੀਪਲਾਈ ਕਰ ਦਿਓ 28.08 ਅੱਗੇ ਵੀ ਕੁਛ ਸਰ 5 085 ਚਲ ਇੰਨਾ ਕਰ ਲਓ 28.085 ਮੈਗਾ ਇਲੈਕਟ੍ਰੋਨ ਵੋਲਟ ਇਜ਼ ਦ ਵੈਲਿਊ ਆਫ ਬਾਈਂਡਿੰਗ એનર્ਜੀ ਇੱਕ ਆਨਸਰ ਆ ਗਿਆ ਮੇਰਾ ਇਹ ਕਰਨਾ ਪੈਣਾ ਮਲਟੀਪਲਾਈ ਠੀਕ ਆ ਦੋਨਾਂ ਨੂੰ ਸਮ ਕਰਕੇ ਡੈਸੀਮਲ ਕਰਨਾ ਇਹਨੇ ਤਾਂ ਕਰਨਾ ਆਉਂਦਾ ਨਾ ਕਰ ਲਓਗੇ ਨਾ ਫਿਰ ਸਬਟ੍ਰੈਕਟ ਪਲੱਸ ਕਿਉਂ ਕੀਤਾ 4 ਨੂੰ ਆਹ ਦੇਖਣਾ ਆਹ ਮੈਂ ਕੀ ਲਿਆ ਆਹ ਦੇਖ ਬੇਟੇ ਇਹਨਾਂ ਦੋਨਾਂ ਦਾ ਮਾਸ ਦਾ ਸਮ ਕਰਨਾ ਨਿਊਕਲੀਅਸ ਦਾ ਮਾਸ ਦਾ ਸਮ ਕਰਨਾ ਉਹ ਚੋਂ ਟੋਟਲ ਨਿਊਕਲੀਅਸ ਦਾ ਮਾਸ ਸਬਟ੍ਰੈਕਟ ਕਰਨਾ ਇੱਧਰ ਦੇਖ ਧਿਆਨ ਨਾਲ ਆਹ ਕੀ ਲੱਗਿਆ ਤੂੰ ਪਲੱਸ ਕਿਵੇਂ ਲਾਤਾ ਫਿਰ ਤੇਰੀ ਕਾਪੀ 'ਚ ਦੇਖ ਗਿਆ ਨਾਲੇ ਮੈਨੂੰ ਇਹ ਗਲਤ ਹੈ ਨਾ ਫਿਰ ਉੱਪਰ ਮਾਈਨਸ ਲੱਗਿਆ ਫਾਰਮੂਲੇ ਥੱਲੇ ਪਲੱਸ ਕਿੱਦਾਂ ਕਰ ਦੋਗੇ ਧਿਆਨ ਰੱਖੋ ਛੋਟੀਆਂ ਗੱਲਾਂ ਹੁੰਦੀਆਂ ਠੀਕ ਆ ਨੰਬਰ 2 ਬ੍ਰੈਕਟ ਦੇ ਬਾਹਰ ਮਲਟੀਪਲਾਈ ਜਾਣਾ 931 ਨੂੰ ਸਿੱਧਾ ਨਹੀਂ ਮਲਟੀਪਲਾਈ ਕਰ ਸਕਦੀ ਤੂੰ ਮੰਨ ਲਓ ਖੁਦਾ ਨਾ ਖਾਸਤਾ ਤੁਸੀਂ ਆਹ ਬ੍ਰੈਕਟ ਹਟਾ ਤਾ ਇਹਦਾ ਮਤਲਬ ਇਹ ਆ ਵੀ 931 ਇਜ਼ ਮਲਟੀਪਲਾਈਡ ਵਿਦ ਦਿਸ ਨੰਬਰ ਓਨਲੀ ਇਟ ਕੈਨ ਨਾਟ ਬੀ ਮਲਟੀਪਲਾਈਡ ਵਿਦ ਦਿਸ ਐਂਡ ਦਿਸ ਬ੍ਰੈਕਟ ਵੀ ਬਹੁਤ ਇੰਪੋਰਟੈਂਸ ਆ ਇਹ ਗੱਲ ਤੁਹਾਨੂੰ ਪਤਾ ਛੋਟੀਆਂ ਕਲਾਸਾਂ 'ਚ ਪੜ੍ਹੀ ਹੋਈ ਧਿਆਨ ਰੱਖਿਆ ਕਰੋ ਬ੍ਰੈਕਟ ਤੋਂ ਬਿਨਾਂ ਨਹੀਂ ਕਹਾਣੀ ਚਲਾਉਣੀ ਤਾਂ ਇਹ ਆਂਸਰ ਤੁਹਾਡਾ ਬਣਦਾ 28.085 ਮੈਗਾ ਇਲੈਕਟ੍ਰੋਨ ਵੋਲਟ ਜਿੰਨੇ ਵੀ ਕੀਤਾ ਬਹੁਤ ਅੱਛੀ ਗੱਲ ਆ ਸ਼ਾਬਾਸ਼ ਥੋੜਾ ਬਹੁਤਾ ਆਂਸਰ ਵੈਰੀ ਕਰਦਾ ਹੋਵੇ ਥੋੜਾ ਬਹੁਤਾ ਕਿਸੇ ਦਾ 09 ਆ ਗਿਆ ਕੋਈ ਦਿੱਕਤ ਵਾਲੀ ਗੱਲ ਨਹੀਂ ਐਕਚੁਅਲੀ 'ਚ ਜਿਹੜਾ ਬੰਦਾ ਕੈਲਕੂਲੇਟਰ ਹੁੰਦੇ ਆ ਨਾ ਜਿਹੜੇ ਇਹ ਕੈਲਕੂਲੇਟਰ ਸਭ ਤੋਂ ਜ਼ਿਆਦਾ ਖਰਾਬ ਕਰਦੇ ਆ ਮੇਰੀ ਸਲਾਹ ਇੱਕ ਤੁਹਾਨੂੰ ਕਿਉਂਕਿ ਪੇਪਰ 'ਚ ਤਾਂ ਤੁਹਾਨੂੰ ਅਲਾਊਡ ਨਹੀਂ ਠੀਕ ਆ ਸਿਰਫ ਪੰਜਾਬ ਬੋਰਡ ਵਾਲਿਆਂ ਨੂੰ ਅਲਾਊਡ ਆ ਠੀਕ ਆ ਤਾਂ ਤੁਸੀਂ ਜਿਹੜੀ ਕੈਲਕੂਲੇਸ਼ਨ ਕਰਨੀ ਹੁੰਦੀ ਉਹ ਆਪਣੇ ਆਪ ਹੀ ਕਰਿਆ ਕਰੋ ਬੇਟਾ ਔਰ ਪੰਜਾਬ ਬੋਰਡ ਵਾਲੇ ਵੀ ਧਿਆਨ ਰੱਖਿਓ ਕੈਲਕੂਲੇਟਰ ਸਵਾਲ ਗਲਤ ਕਰਾ ਦਿੰਦਾ ਕਿਉਂਕਿ ਬੱਚੇ ਇੱਥੋਂ ਤੋਂ ਚੱਕ ਲੈਂਦੇ ਵੀ ਆਹ ਕਰ ਦਾਂਗੇ ਆਪਾਂ ਮਿੰਟੋ ਮਿੰਟੀ ਦਿਸ ਇੰਟੂ ਦਿਸ ਪਲੱਸ ਦਿਸ ਇੰਟੂ ਦਿਸ ਠੀਕ ਆ ਉਹ ਕੀ ਕਰਦੇ ਦਿਸ ਇੰਟੂ ਦਿਸ ਪਲੱਸ ਜਦੋਂ ਪਲੱਸ ਕੀਤਾ ਇਹਨੂੰ ਤੋ ਇਹਦੇ ਵਿੱਚ ਐਡ ਹੋ ਗਿਆ ਤੇ ਮਲਟੀਪਲਾਈ ਫੋਰਨ ਹੀ ਹੋ ਗਿਆ ਵਾਲਾ ਤੇ ਚੱਲੋ ਜੀ ਕੰਮ ਹੋ ਗਿਆ ਕੈਲਕੂਲੇਟਰ ਦਾ ਯੂਜ਼ ਵੀ ਧਿਆਨ ਨਾਲ ਹੋਣਾ ਚਾਹੀਦਾ ਕੈਲਕੂਲੇਟਰ ਦਾ ਯੂਜ਼ ਨਾ ਗਲਤ ਕਰ ਲਿਓ ਇਸ ਕਰਕੇ ਮੇਰੀ ਸਲਾਹ ਇਹੀ ਆ ਵੀ ਨਿੱਕੀਆਂ ਮੋਟੀਆਂ ਜਿਹੀਆਂ ਕੈਲਕੂਲੇਸ਼ਨਸ ਆਪ ਕਰਿਆ ਕਰੋ ਆਪਦੀ ਅਕਲ ਨਾਲ ਉਹ ਪਰਮਾਤਮਾ ਨੇ ਬਹੁਤ ਦਿੱਤੀ ਹੋਈ ਆ ਮਲਟੀਪਲਾਈ ਡਿਵੀਜ਼ਨ ਸਭ ਨੂੰ ਆਉਂਦੇ ਆ ਆਉਂਦੇ ਕਿ ਨਹੀਂ ਆਉਂਦੇ ਚਲੋ ਆ ਜਾਓ ਰਿਜ਼ਲਟ ਇਕੱਠਾ ਹੀ ਹੋਣਾ ਕਿ ਸੈਕਿੰਡ ਸਮੈਸਟਰ ਦਾ ਕੱਢ ਆਉਣਾ ਹਾਂਜੀ ਕੰਸੈਂਟਰੇਟ ਅਗਲਾ ਸਵਾਲ ਕੀ ਹੈ ਇਹ ਚ ਕੀ ਫਾਈਂਡ ਕਰਨਾ ਬੋਲੋ ਬਾਈਂਡਿੰਗ ਐਨਰਜੀ ਪਰ ਨਿਊਕਲੀਅਨ ਲਓ ਬਈ ਨਾਓ BE upon A binding energy at 28.085 oh binding energy hai ki hai 28.085 mass number kitna mass number hai 4 kitna aa gaya answer 7.062 this is very important thing mega electron volt ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬਾਈਂਡਿੰਗ ਐਨਰਜੀ ਦੀ ਬਹੁਤ ਵੱਡੀ ਵੈਲਿਊ ਆ ਬਾਈਂਡਿੰਗ ਐਨਰਜੀ ਪਰ ਨਿਊਕਲੀਅਨ ਦੀ
ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਦੀ ਮੈਕਸੀਮਮ ਵੈਲਿਊ ਹੁੰਦੀ ਹੈ ਨਾ ਜਿਹੜੀ, ਮੈਂ ਤੁਹਾਨੂੰ ਇੱਕ ਗ੍ਰਾਫ ਬਣਵਾਊਂਗਾ ਕੱਲ, ਤਾਂ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਦੀ ਜਿਹੜੀ ਮੈਕਸੀਮਮ ਸਭ ਤੋਂ ਵੱਡੀ ਵੈਲਿਊ ਹੁੰਦੀ ਆ ਉਹ ਹੁੰਦੀ ਆ 8.9 ਜਾਂ 8.8, ਕਿੰਨੀ ਹੁੰਦੀ ਪੁੱਤਰੋ? ਮੈਕਸੀਮਮ ਵੈਲਿਊ ਹੁੰਦੀ 8.8 ਮੈਗਾ ਇਲੈਕਟ੍ਰੋਨ ਵੋਲਟ, ਐਂਡ ਦੈਟ ਇਜ਼ ਫੋਰ ਆਇਰਨ, ਉਹ ਆਇਰਨ ਵਾਸਤੇ ਹੁੰਦੀ ਆ, ਮੇਰੀ ਗੱਲ ਸਮਝਿਓ, ਠੀਕ ਆ, ਮੈਕਸੀਮਮ ਵੈਲਿਊ। ਔਰ ਇਹ 7 ਸਮਥਿੰਗ ਆ, ਇਹਦਾ ਮਤਲਬ ਹੀਲੀਅਮ ਨਿਊਕਲੀਅਸ Hg2 ਜਾਂ ਅਲਫਾ ਪਾਰਟੀਕਲ, ਇਟ ਇਜ਼ ਅ ਸਟੇਬਲ ਪਾਰਟੀਕਲ, ਇਹ ਬਹੁਤ ਜ਼ਿਆਦਾ ਸਟੇਬਲ ਆ। ਈਵਨ H11 ਸਟੇਬਲ ਹੈ ਨਹੀਂ, H11 ਸਟੇਬਲ ਇੰਨਾ ਹੈ ਨਹੀਂ, H12 ਵੀ ਸਟੇਬਲ ਹੈ ਨਹੀਂ, H13 ਵੀ ਘੱਟ ਸਟੇਬਲ ਆ, ਪਰ ਜਦੋਂ ਹੀ ਅਸੀਂ Hg2 ਤੇ ਜਾਂਦੇ ਹਾਂ, ਹੀਲੀਅਮ ਨਿਊਕਲੀਅਸ ਤੇ ਜਾਂਦੇ ਹਾਂ, ਠੀਕ ਆ, ਇਟ ਇਜ਼ ਦ ਮੋਸਟ ਸਟੇਬਲ ਐਲੀਮੈਂਟ, ਠੀਕ ਹੈ ਨਾ। ਮੋਸਟ ਸਟੇਬਲ ਦਾ ਮਤਲਬ ਸਾਰੀ ਪੀਰੀਓਡਿਕ ਟੇਬਲ ਚ ਨਹੀਂ, ਇਹਨਾਂ ਸਾਰਿਆਂ ਲਾਈਟ ਵੇਟ ਐਲੀਮੈਂਟਸ ਚੋਂ ਸਭ ਤੋਂ ਜ਼ਿਆਦਾ ਸਟੇਬਲ ਆ ਇਹ ਲਾਈਟ ਵੇਟ ਚੋਂ, ਬਾਕੀ ਅੱਗੇ ਗੱਲ ਕਰਾਂਗੇ, ਠੀਕ ਆ। ਕੱਲੇ ਲਾਈਟ ਵੇਟ ਦਾ ਲਿਖੋ, ਐਵੇਂ ਨਾ ਲਿਖੀ ਜਾਵੇ ਮੋਸਟ ਸਟੇਬਲ, ਇਟ ਇਜ਼ ਦ ਮੋਸਟ ਸਟੇਬਲ ਐਲੀਮੈਂਟ ਅਮੰਗ ਦ ਲਾਈਟ ਵੇਟ, ਕੋਈ ਨੀ ਅੱਗੇ ਲਿਖਾਊਗਾ, ਫਿਕਰ ਨਾ ਕਰੋ, ਕੰਟੀਨਿਊ ਕਰਾਂਗੇ। ਇੱਕ ਸਵਾਲ ਹੋਰ ਕਰੋ, ਇੱਕ ਕੁਐਸਚਨ ਹੋਰ ਕਰੋ। ਹਾਂ ਬੇਟਾ, ਤੁਸੀਂ ਇੱਕ ਕੰਮ ਕਰੋ, ਲਿਖੋ ਫਾਈਂਡ ਆਊਟ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ, ਫਾਈਂਡ ਆਊਟ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਆਫ ਕਲੋਰੀਨ, ਕਲੋਰੀਨ ਦੀ, ਫਾਈਂਡ ਆਊਟ ਬਾਈਂਡਿੰਗ ਐਨਰਜੀ ਪਰ ਨਿਊਕਲੀਓਨ ਆਫ ਸੀਐਲ, ਕਲੋਰੀਨ ਦਾ ਨੰਬਰ ਕਿੰਨਾ ਹੁੰਦਾ, ਦਿੱਤਾ ਹੋਊਗਾ ਤੁਹਾਨੂੰ ਕਲੋਰੀਨ 1735, ਕਲੋਰੀਨ 1735, ਤਾਂ ਜ਼ੈਡ ਹੋ ਗਿਆ 17, ਇਹ ਹੋ ਗਿਆ 35, ਵੈਲਿਊ ਤੁਹਾਨੂੰ ਆਉਂਦੀ ਆ। ਗਿਵਨ ਕੀ ਆ, ਦੇਖੋ ਜੋ ਗਿਵਨ ਆ ਉਦਾਂ ਦਾ ਉਦਾਂ ਹੀ ਆ, ਮੈਂ ਲਿਖ ਦਿੰਦਾ, ਪ੍ਰੋਟੋਨ ਦਾ ਮਾਸ ਦਿੱਤਾ ਹੈਗਾ, ਇਹਨੇ ਥੋੜਾ ਜਿਹਾ ਰਾਊਂਡ ਆਫ ਨਹੀਂ ਕੀਤਾ, 1.007825 ਯੂ ਲਿਖਿਆ। ਹੁਣ ਜਦੋਂ ਯੂ ਲਿਖਿਆ ਹੋਵੇ ਨਾ ਇਕੱਲਾ, ਇਹਦਾ ਮਤਲਬ ਏ ਐਮ ਯੂ ਆ, ਸਮਝ ਆ ਰਹੀ ਨੇ ਗੱਲ। ਇਸੇ ਤਰੀਕੇ ਨਾਲ ਨਿਊਟ੍ਰੋਨ ਦਾ ਮਾਸ 1.008665, ਇਹ ਵੀ ਯੂ ਲਿਖਿਆ, ਤਾਂ ਯੂ ਦਾ ਮਤਲਬ ਕੀ ਆ, ਏ ਐਮ ਯੂ। ਇਹ CBSE ਚ ਆਇਆ ਹੋਇਆ ਸਵਾਲ ਆ, ਮਾਸ ਆਫ ਕਲੋਰੀਨ, ਮਾਸ ਆਫ ਸੀਐਲ 1735, ਕਲੋਰੀਨ ਦਾ ਮਾਸ ਆ ਜਿਹੜਾ ਉਹ ਲਿਖ ਲਓ, ਕਲੋਰੀਨ ਦਾ ਮਾਸ ਆ ਪੁੱਤਰੋ ਕਿੰਨਾ, ਇੱਥੇ ਦਿੱਤਾ 34.98000U, 4 ਜ਼ੀਰੋਆਂ ਲਾ ਦਿਓ, ਸੌਖੀ ਜੀ ਵੈਲਿਊ। ਸ਼ੇਅਰ ਬਣ ਜਾਓ, ਦੇਖਦੇ ਕੌਣ ਪਹਿਲਾਂ ਕਰਦਾ। ਮੈਂ ਬਾਈਂਡਿੰਗ ਐਨਰਜੀ ਦਾ ਫਾਰਮੂਲਾ ਜਿਹੜਾ ਹੈਗਾ ਉਹ ਇੱਥੇ ਲਿਖਿਆ ਹੋਇਆ, ਆ ਦੇਖੋ, ਦਿਸ ਇਜ਼ ਬਾਈਂਡਿੰਗ ਐਨਰਜੀ, ਜ਼ੈਡ ਐਮ ਪੀ ਪਲੱਸ ਏ ਮਾਈਨਸ ਜ਼ੈਡ ਐਮ ਐਨ ਮਾਈਨਸ ਮਾਸ ਆਫ, ਇੱਥੇ ਹੀਲੀਅਮ ਦੀ ਥਾਂ ਤੇ ਕੌਣ ਆ ਜਾਊਗਾ, ਕਲੋਰੀਨ 1735 ਇੰਟੂ 931 ਹੋ ਗਿਆ, ਠੀਕ ਆ, ਇਹ ਬਾਈਂਡਿੰਗ ਐਨਰਜੀ ਆ। ਪਹਿਲਾਂ ਤਾਂ ਬਾਈਂਡਿੰਗ ਐਨਰਜੀ ਪਤਾ ਕਰੋ, ਸਮਝ ਆ ਰਹੀ ਗੱਲ। ਮੈਂ ਤਾਂ ਜਸਟ ਇਹਦੇ ਵਿੱਚ ਮਾੜੀ ਮੋਟੀ ਰਿਪਲੇਸਮੈਂਟ ਕਰਨੀ, ਤੁਸੀਂ ਸਾਰਾ ਕੰਮ ਹੀ ਕਰਨਾ, ਓਕੇ। ਸ਼ੇਅਰ ਬਣ ਕੇ ਦੇਖਦੇ ਕੌਣ ਪਹਿਲਾਂ ਕਰਦਾ, ਇੱਥੇ ਵੈਲਿਊ ਕੀ ਕੀ ਆਉਣੀ ਆ, ਆਹ ਖਾਲੀ ਥਾਂ ਆ, ਆਹ ਵੀ ਖਾਲੀ ਥਾਂ, ਇੱਥੇ ਵੀ ਵੈਲਿਊ ਭਰਨੀ ਆ, ਤੇ ਆਹ ਵੀ ਖਾਲੀ ਥਾਂ, ਤਿੰਨ ਵੈਲਿਊ ਮੈਂ ਲਿਖਣੀ ਆ, ਇਹ ਤੁਸੀਂ ਆਪੇ ਲਿਖੋ, ਮੈਂ ਨਹੀਂ ਲਿਖਦਾ, ਠੀਕ ਆ। ਮੈਨੂੰ ਤਾਂ ਆਂਸਰ ਚਾਹੀਦਾ, ਦੇਖਦੇ ਕੌਣ ਪਹਿਲਾਂ ਕਰਦਾ। ਕੋਈ ਮੁਸ਼ਕਲ ਸਵਾਲ ਤਾਂ ਨਹੀਂ ਲੱਗਿਆ ਤੁਹਾਨੂੰ, ਕਿਉਂ ਬਈ, ਇਹ ਕੁਐਸਚਨ ਆਪਣੇ ਆਪ ਕਰੋ, CBSE 2002 ਚ ਆਇਆ, ਇਹ ਮੋਟੇ ਜੇ ਕੁਐਸਚਨ ਆ ਬੇਟਾ, ਠੀਕ ਹੈ ਨਾ। ਅਲਫਾ ਪਾਰਟੀਕਲ ਹੋ ਗਿਆ, ਕੈਲਸ਼ੀਅਮ ਹੋ ਗਿਆ, ਕਲੋਰੀਨ ਹੋ ਗਿਆ, ਲੀਥੀਅਮ ਹੋ ਗਿਆ, ਕਾਰਬਨ C6H12 ਹੋ ਗਿਆ, ਡਿਊਟ੍ਰੋਨ। ਹੁਣ ਜੇ ਡਿਊਟ੍ਰੋਨ ਲਿਖਤਾ ਤਾਂ H12 ਹੁੰਦਾ, ਅਲਫਾ ਪਾਰਟੀਕਲ ਇਹ ਇੱਦਾਂ ਫਸਾਊਗਾ ਤੁਹਾਨੂੰ, ਉਹਨੇ ਡਿਊਟ੍ਰੋਨ ਕਹਿ ਦੇਣਾ, ਡਿਊਟ੍ਰੋਨ ਪਤਾ ਨਹੀਂ ਕਿਹੜਾ ਹੁੰਦਾ, ਠੀਕ ਆ। ਅਲਫਾ ਪਾਰਟੀਕਲ ਕਹਿ ਦੇਣਾ ਉਹਨੇ ਬੰਦੇ ਨੇ, ਅਲਫਾ ਪਾਰਟੀਕਲ ਸਾਨੂੰ ਪਤਾ ਨਹੀਂ ਕਿਹੜਾ ਹੁੰਦਾ, ਤੁਸੀਂ ਇੱਦਾਂ ਫਸ ਸਕਦੇ, ਉਦਾਂ ਸਵਾਲ ਨਹੀਂ ਗਲਤ ਹੁੰਦਾ ਇਹ, ਠੀਕ ਆ। ਸ਼ੇਅਰ ਬਣੋ ਜਲਦੀ, ਜ਼ੈਡ ਦੀ ਵੈਲਿਊ ਕਿੰਨੀ ਦਿੱਤੀ ਹੋਈ ਆ, 17, ਠੀਕ ਆ। ਜ਼ੈਡ ਇਜ਼ ਇਕੁਅਲ ਟੂ 17, ਏ ਮਾਈਨਸ ਜ਼ੈਡ ਕਿੰਨਾ ਸਰ, 18, 35 ਮਾਈਨਸ 17 ਯਾਨੀ ਕਿ ਹੋ ਗਿਆ 18, 18,
ਇੱਥੇ ਆ ਜਾਊਗਾ ਤੁਹਾਡਾ 18 18 ਇੱਥੇ ਆ ਜਾਊ 17 18 ਕਿੱਥੋਂ ਆਇਆ ਪਤਾ ਲੱਗ ਗਿਆ ਕਿਤੇ ਘਰ ਦਾ ਰਾਜ ਨੀਗਾ ਕਈ ਵਾਰ ਨਿਆਣੇ ਆਪਦੇ ਕੋਟ ਕੇ ਜੋੜਨ ਲੱਗ ਜਾਂਦੇ ਵੀ ਲੈ ਆਹ 17 ਸੀ ਇੱਕ ਵਧਾ ਕੇ ਇੱਥੇ ਲਿਖ ਦਿਓ ਠੀਕ ਆ ਇੱਕ ਦੋ ਸਵਾਲਾਂ ਚ ਮਿਲ ਵੀ ਜਾਊਗਾ ਤੁਹਾਨੂੰ ਔਰ ਇੱਧਰ ਕਲੋਰੀਨ ਦਾ ਲਿਖਣਾ 34.98 ਸਰ ਆਪਾਂ ਨੂੰ ਕੁਐਸਚਨ ਦੇ ਵਿੱਚ ਯੂ ਚ ਦਿੱਤਾ ਹੋਇਆ ਸੀ ਫਿਰ ਆਪਾਂ AMU ਹੀ ਹੈ AMU ਹੀ ਹੈ ਮੈਂ ਅੱਗੇ ਪਹਿਲਾਂ ਬੋਲ ਚੁੱਕਿਆ ਇਹ ਗੱਲ ਵੀ ਯੂ ਮੀਨਸ AMU ਇਹ ਯੂਨਿਟ ਲਿਖਿਆ ਬਸ ਛੋਟੀ ਯੂਨਿਟ ਨੂੰ AMU ਹੀ ਹੁੰਦਾ ਹੈ ਕੋਈ ਐਕਸਟਰਾ ਕੰਮ ਨਹੀਂ ਕਰਨਾ ਐਵੇਂ ਨਾ ਦਿਮਾਗ ਲੜਾਈ ਜਾਏ ਬਿਨਾਂ ਮਤਲਬ ਤੋਂ ਕਲੋਰੀਨ ਦਾ 8 ਸਮਥਿੰਗ ਆਉਣਾ ਧਿਆਨ ਰੱਖਿਓ ਬਾਈਂਡਿੰਗ ਐਨਰਜੀ ਤਾਂ ਕਾਫੀ ਜ਼ਿਆਦਾ ਆਊਗੀ ਦੇਖਦੇ ਕੌਣ ਪਹਿਲਾਂ ਕਰਦਾ ਜਲਦੀ ਕਰੋ